गुड मॉर्निंग एलकेजी क्लास। आज असी फिर एक बार पंजाबी दी क्लास ले इकट्ठे हुए हैं। चलो फिर अपना काम स्टार्ट करिए। पंजाबी दा अपनी पंजाबी दी बुक खोलो। तानू पता है ना साड़ी पंजाबी दी बुक दा की नाम है? अखर बोध। ठीक है, चलो एनू खोलो। बच्चे असी उड़े तो लैके नाणा तक पढ़ चुके हैं ना, ते पिछले हफ्ते असी ਕਿਹੜੇ ਦੋ ਅੱਖਰ ਪੜ੍ਹੇ ਸੀਗੇ? ਤੱਤਾ ਤੇ ਥੱਥਾ। ਠੀਕ ਹੈ, ਤੱਤਾ ਤਰਬੂਜ, ਤੱਤਾ ਤਿੱਤਲੀ, ਤੱਤਾ ਤੀਰ। ਤੁਹਾਨੂੰ ਮੈਂ ਦੱਸਿਆ ਸੀ ਨਾ ਤੱਤੇ ਤੋਂ ਕਿੰਨੇ ਸਾਰੇ ਅੱਖਰ ਹੁੰਦੇ ਆ। ਅੱਗੇ ਹੈ ਥੱਥਾ, ਥੱਥੇ ਤੋਂ ਥਰਮਸ, ਥੱਥਾ ਥਾਲੀ, ਥੱਥਾ ਥਨ, ਹੈ ਨਾ। ਇਹ ਅਸੀਂ ਦੋ ਅੱਖਰ ਪਿਛਲੀ ਵਾਰੀ ਪੜ੍ਹੇ ਵੀ ਸੀਗੇ ਤੇ ਬਣਾਉਣੇ ਵੀ ਸਿੱਖੇ ਸੀਗੇ। ਤੇ ਅੱਜ ਜਿਹੜੇ ਹੈ ਉਸ ਤੋਂ ਅੱਗੇ ਸਾਡਾ ਨਵਾਂ ਅੱਖਰ ਕਿਹੜਾ ਹੈ? ਥੱਥੇ ਤੋਂ ਬਾਅਦ ਆਉਂਦਾ ਦੱਦਾ। ਦੱਦਾ, ਦਵਾਤ। ਦਵਾਤ ਹੁੰਦਾ ਬੱਚੇ ਇੰਕ ਪੋਟ। ਇਹਦੇ ਵਿੱਚ ਇੰਕ ਹੁੰਦੀ ਹੈ, ਅਸੀਂ ਪੈੱਨ ਜਿਹੜਾ ਉਹਨੂੰ ਐਹ ਦੇਖੋ, ਐਹ ਵਾਲੇ ਪੈੱਨ ਹੁੰਦੇ ਆ ਇੰਕ ਪੈੱਨ, ਇਹਦੇ ਨਾਲ ਅਸੀਂ ਇਹਦੇ ਵਿੱਚੋਂ ਇੰਕ ਭਰਦੇ ਹਾਂ, ਇਸ ਲਈ ਅਸੀਂ ਇਹਨੂੰ ਕੀ ਬੋਲਦੇ ਹਾਂ? ਇੰਕ ਪੋਟ। ਦੱਦੇ ਤੋਂ ਹੁੰਦਾ ਦਵਾਤ, ਦੱਦੇ ਤੋਂ ਦੀਵਾ। ਦੀਵਾ ਤੁਹਾਨੂੰ ਪਤਾ ਨਾ ਸਾਰਿਆਂ ਨੂੰ, ਐ ਦੇਖੋ ਦੀਵਾ, ਦੇਖਿਆ ਦੀਵਾ। ਠੀਕ ਹੈ, ਦੱਦਾ ਦਵਾਤ, ਦੱਦਾ ਦੀਵਾ, ਦੱਦਾ ਦੰਦ। ਦੰਦ ਮੀਨਸ ਟੀਥ, ਹੈ ਨਾ। ਤੁਸੀਂ ਰੋਜ਼ ਆਪਣੇ ਸਵੇਰੇ ਉੱਠ ਕੇ ਬ੍ਰਸ਼ ਕਰਦੇ ਹੋ ਨਾ ਆਪਣੇ ਦੰਦਾਂ ਦੇ? ਹਾਂ, ਰੋਜ਼ ਕਰਨਾ ਵੀ ਚਾਹੀਦਾ ਹੈ। ਠੀਕ ਹੈ, ਕਿਉਂਕਿ ਅਸੀਂ ਇੰਨਾ ਮਿੱਠਾ ਖਾਂਦੇ ਹਾਂ ਫਿਰ ਉਹਦੇ ਨਾਲ ਸਾਡੇ ਜਿਹੜੇ ਟੀਥ ਹੈ, ਦੰਦ ਆ, ਉਹ ਖਰਾਬ ਹੋ ਜਾਂਦੇ ਆ ਨਾ। ਇਸ ਲਈ ਤੁਹਾਨੂੰ ਰੋਜ਼ ਸਵੇਰੇ ਔਰ ਰਾਤੀ ਬ੍ਰਸ਼ ਕਰਨਾ ਚਾਹੀਦਾ ਹੈ। ਠੀਕ ਹੈ, ਦੱਦਾ ਤੋਂ ਕੀ ਹੋ ਗਿਆ? ਦਵਾਤ, ਦੱਦਾ ਦੀਵਾ, ਦੱਦਾ ਦੰਦ। ਦੱਦੇ ਤੋਂ ਬਾਅਦ ਆਉਂਦਾ ਹੈ ਧੱਦਾ। ਕੀ ਆਉਂਦਾ ਹੈ? ਧੱਦਾ। ਧੱਦੇ ਤੋਂ ਧੋਬੀ। ਧੋਬੀ ਕੌਣ ਹੁੰਦਾ ਬੱਚੇ? ਜਿਹੜਾ ਕੱਪੜੇ ਧੋਂਦਾ ਹੈ। ਠੀਕ ਹੈ, ਇਹ ਦੇਖੋ ਵੱਡੇ ਵੱਡੇ ਸ਼ਹਿਰਾਂ ਵਿੱਚ ਲੋਕ ਕੀ ਕਰਦੇ ਆ, ਬਾਹਰ ਆਪਣੇ ਕੱਪੜੇ ਧੁਲਣ ਵਾਸਤੇ ਦਿੰਦੇ ਆ ਧੋਬੀ ਨੂੰ। ਠੀਕ ਹੈ, ਇਹ ਹੁੰਦਾ ਹੈ ਧੋਬੀ, ਜਿਹੜਾ ਕਿ ਸਾਡੇ ਕੱਪੜੇ ਧੋਂਦਾ ਹੈ। ਧੱਦਾ ਧੋਬੀ, ਧੱਦਾ ਧਾਗਾ। ਇਹ ਦੇਖੋ ਧਾਗਾ, ਇਹ ਦੇਖੋ ਇਹ ਹੁੰਦਾ ਧਾਗਾ, ਰੀਲ ਹੈ ਨਾ, ਇਹ ਦੇਖੋ ਇਹ ਧਾਗਾ। ਠੀਕ ਹੈ, ਤੇ ਧੱਦੇ ਤੋਂ ਧਨੁੱਖ। ਧਨੁੱਖ ਮਤਲਬ ਜਿਹੜਾ ਧਨੁਸ਼ ਹੁੰਦਾ ਹੈ, ਜਿਹਦੇ ਨਾਲ ਅਸੀਂ ਤੀਰ ਡਾਲ ਕੇ ਚਲਾਉਂਦੇ ਹਾਂ। ਠੀਕ ਹੈ, ਧੱਦੇ ਤੋਂ ਧੋਬੀ, ਧੱਦੇ ਤੋਂ ਧਾਗਾ, ਧੱਦੇ ਤੋਂ ਧਨੁੱਖ। ਠੀਕ ਹੈ, ਅੱਜ ਦੇ ਸਾਡੇ ਜਿਹੜੇ ਨਵੇਂ ਦੋ ਅੱਖਰ ਹੈ, ਦੱਦਾ ਦਵਾਤ, ਧੱਦਾ ਧੋਬੀ। ਬੱਚਿਓ ਪਹਿਲਾਂ ਅਸੀਂ ਕਿਤਾਬ ਤੋਂ ਪੜ੍ਹਿਆ ਸੀਗਾ, ਹੁਣ ਅਸੀਂ ਇੱਥੋਂ ਚਾਰਟ ਤੋਂ ਪੜ੍ਹਾਂਗੇ। ਇਹ ਹੈਗੀ ਹੈ ਸਾਡੀ ਪੰਜਾਬੀ ਵਰਨਮਾਲਾ ਦੀ 5ਵੀਂ ਲਾਈਨ। ਤਾਂ ਮੈਂ ਪਿਛਲੇ ਹਫ਼ਤੇ ਦੱਸਿਆ ਸੀਗਾ, ਪਹਿਲੀਆਂ 4 ਲਾਈਨਾਂ ਅਸੀਂ ਕਰ ਚੁੱਕੇ ਹਾਂ ਨਾ। ਇਹ ਹੈਗੀ ਹੈ ਸਾਡੀ 5ਵੀਂ ਲਾਈਨ, ਤੇ 5ਵੀਂ ਲਾਈਨ ਦਾ ਪਹਿਲਾ ਅੱਖਰ ਹੈ ਤੱਤਾ। ਕੀ ਹੈ? ਹਾਂਜੀ, ਤੱਤਾ, ਤੱਤਾ, ਥੱਥਾ, ਥੱਥਾ, ਦੱਦਾ, ਦੱਦਾ, ਧੱਦਾ, ਧੱਦਾ, ਨੰਨਾ। ਨੰਨਾ। ਇਹ ਸਾਡੀ 5ਵੀਂ ਲਾਈਨ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਇੱਕ ਲਾਈਨ ਵਿੱਚ 5 ਅੱਖਰ ਹੁੰਦੇ ਆ। ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਸੀਰੀਅਲ ਆਰਡਰ 'ਚ ਲਿਖਣਾ ਹੈ। ਤੇ ਪਰ ਅਸੀਂ ਪਿਛਲੇ ਹਫ਼ਤੇ 2 ਅੱਖਰ ਜਿਹੜੇ ਆ ਉਹ ਬਣਾਉਣੇ ਸਿੱਖੇ ਸੀਗੇ ਨਾ, ਅੱਜ ਵੀ ਅਸੀਂ 2 ਅੱਖਰ ਜਿਹੜੇ ਆ, ਦੱਦਾ ਤੇ ਧੱਦਾ, ਨਵੇਂ ਇਹ ਵੀ ਬਣਾਉਣੇ ਸਿੱਖਣੇ ਆ। ਪਰ ਸਭ ਤੋਂ ਪਹਿਲਾਂ ਇੱਕ ਵਾਰ ਦੁਬਾਰਾ ਮੇਰੇ ਨਾਲ ਬੋਲੋ, ਤੱਤਾ, ਤੱਤਾ, ਥੱਥਾ, ਥੱਥਾ, ਦੱਦਾ, ਦੱਦਾ, ਧੱਦਾ, ਧੱਦਾ, ਨੰਨਾ। ਨੰਨਾ। ਇਹ ਹੋ ਗਈ ਸਾਡੀ 5ਵੀਂ ਲਾਈਨ ਕੰਪਲੀਟ। ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ, ਜਿਹੜੀ ਸਾਡੀ ਕਿਤਾਬ ਵਿੱਚ ਛੋਟੀ ਛੋਟੀ ਪੋਇਮ ਦਿੱਤੀ ਹੈ, ਅਸੀਂ ਉਹਨੂੰ ਪੜ੍ਹਨਾ ਹੈ। ਠੀਕ ਹੈ, ਅੱਜ ਫਿਰ ਮੇਰੇ ਨਾਲ ਪੜ੍ਹੀਏ। ਚਲੋ ਮੇਰੇ ਪਿੱਛੇ ਪਿੱਛੇ ਬੋਲੋ, ਤੱਤਾ ਤਰਬੂਜ, ਤੱਤਾ ਤੀਰ, ਤੱਤਾ ਤਰਬੂਜ, ਤੱਤਾ ਤੀਰ, ਕਿੱਡਾ ਸੋਹਣਾ ਮੇਰਾ ਵੀਰ। ਕਿੱਡਾ ਸੋਹਣਾ ਮੇਰਾ ਵੀਰ, ਤੱਤਾ ਤਰਬੂਜ, ਤੱਤਾ ਤੀਰ, ਤੱਤਾ ਤਰਬੂਜ, ਤੱਤਾ ਤੀਰ, ਕਿੱਡਾ ਸੋਹਣਾ ਮੇਰਾ ਵੀਰ, ਕਿੱਡਾ ਸੋਹਣਾ ਮੇਰਾ ਵੀਰ। ਅੱਗੇ ਦੇਖੋ,
थथा थर्मस थथा थाली, थथा थर्मस थथा थाली, कम करोना काली काली, कम करोना काली काली, थथा थर्मस थथा थाली, थथा थर्मस थथा थाली, कम करोना काली काली, कम करोना काली काली, दद्दा दीवा दद्दा दवात, दद्दा दीवा दद्दा दवात, बच्चे बड़े कीमती दांत, बच्चे बड़े कीमती दांत, दद्दा दीवा दद्दा दवात, दद्दा दीवा दद्दा दवात, बच्चे बड़ी कीमती दांत, बच्चे बड़ी कीमती दांत, तद्दा तोबी तद्दा धुआं, तद्दा तोबी तद्दा धुआं, गर्मी दे विच चलन लुआं, गर्मी दे विच चलन लुआं, तद्दा तोबी तद्दा धुआं, तद्दा तोबी तद्दा धुआं, गर्मी दे विच चलन लुआं, गर्मी दे विच चलन लुआं, नन्ना नारियल नन्ना नलका, नन्ना नारियल नन्ना नन्ना नलका, चलन विच है बहुता हल्का, चलन विच है बहुता हल्का, नन्ना नारियल नन्ना नलका, नन्ना नारियल नन्ना नलका, चलन विच है बहुता हल्का, चलन विच है बहुता हल्का। एलके जी क्लास ए हो गई साड़ी तत्ते तो लैके नाना तक जड़ी छोटी पोएम है शॉर्ट पोएम ए साड़ी हो गई। तुसी इनू चंगे तरीके नाल पढ़ना है। जिस तरह तुसी पहला ओड़े तो लैके नाना तक पढ़ चुके हो ना, उसे तरह ही तत्ते तो लैके नन्ना तक भी अच्छे तरीके नाल पढ़नी है। ठीक है, ऐ तो हो गया साड़ा ओरल कम कि असी तत्ता भी पढ़ लिया, थत्था भी, दद्दा भी, धद्दा भी ते नन्ना भी, पूरी लाइन असी पढ़ ली है। तो पिछले हफ्ते असी बनाना सीखिया सी तत्ता ते थत्था। जेड़े अज दा नवां अक्षर है गया दो, ओ है दद्दा ते धद्दा। ए असी दो नवे अक्षर जेड़े है हुन अज बनाने सीखने हैं। चलो फिर अपनी अपनी नोटबुक्स निकालो।